ਸੋਨੂੰ ਸੀਤੋ ਵਾਲੇ ਦੇ ਬਾਰੇ ਇਸ ਬੋਲਿਆ ਰੀਲਾਂ ਤੇ ਮਸ਼ਹੂਰ ਹੈ ਮੁੰਡਾ ਢਿੱਲੋਂ ਪ੍ਰੀਤ ਜਿਵੇਂ ਕਿ ਤੁਸੀਂ ਜਾਣਦੇ ਹੋ ਸੀਤੋ ਵਾਲੇ ਦੀ ਚੜ੍ਹਾਈ ਇੰਨੀ ਜ਼ਿਆਦਾ ਹੈ ਕਿ ਵੱਡੇ ਤੋਂ ਵੱਡੇ ਚੈਨਲ ਤੇ ਖਾਸ ਕਰ ਪੱਤਰਕਾਰ ਬੀਬੀਆਂ ਸੀਤੋ ਵਾਲੇ ਦੀਆਂ ਕਾਫੀ ਇੰਟਰਵਿਊਜ਼ ਕਰ ਰਹੀਆਂ ਨੇ ਤੇ ਜਾਣ ਜਾਣ ਕੇ ਉਹਦੇ ਨਾਲ ਵੀਡੀਓ ਬਣਾ ਕੇ ਪਾਉਂਦੀਆਂ ਨੇ ਕਿਉਂਕਿ ਸੀਤੋ ਵਾਲੇ ਦੀ ਚੜ੍ਹਾਈ ਹੈ ਤੇ ਵੀਡੀਓ ਨੂੰ ਕਾਫੀ ਜ਼ਿਆਦਾ ਵਿਊਜ਼ ਆਉਂਦੇ ਨੇ ਤਾਂ ਇਸ ਦੇ ਚੱਲਦੇ ਹੀ ਬੋਲਿਆ ਰੀਲਾਂ ਵਾਲਾ ਇਹ ਮੁੰਡਾ ਇਹਨੇ ਕਿਹਾ ਹੈ ਕਿ ਜਿੰਨੀ ਜ਼ਿਆਦਾ ਲੋਕਾਂ ਨੇ ਸੀਤੋ ਵਾਲੇ ਦੀ ਚੜ੍ਹਾਈ ਕਰਾਤੀ ਹੈ ਇਹ ਵੇਖ ਕੇ ਚੰਗੇ ਭਲੇ ਲੋਕ ਵੀ ਸੀਤੋ ਵਾਲੇ ਦੀਆਂ ਕਾਪੀਆਂ ਕਰ ਰਹੇ ਨੇ ਤੇ ਮਸ਼ਹੂਰ ਹੋਣ ਲਈ ਸਿੱਧਰੇ ਹੋਣ ਦਾ ਨਾਟਕ ਕਰ ਰਹੇ ਨੇ ਕਾਫੀ ਜ਼ਿਆਦਾ ਚੰਗੇ ਭਲੇ ਲੋਕ ਵੀ ਨੈਟ ਤੇ ਸਿੱਧਰੇ ਹੋਣ ਦਾ ਨਾਟਕ ਕਰ ਰਹੇ ਨੇ ਇਹ ਮੁੰਡਾ ਕਹਿੰਦਾ ਕਿ ਸੋਨੂੰ ਸੀਤੋ ਵਾਲੇ ਦੀ ਕਿਸਮਤ ਸੀ ਤੇ ਉਹ ਹਿੱਟ ਹੋ ਗਿਆ ਤੇ ਉਦਾਂ ਵੀ ਉਹ ਸਿੱਧਰ ਹੈ ਪਰ ਜਿਸ ਤਰ੍ਹਾਂ ਇੰਨੀਆਂ ਜ਼ਿਆਦਾ ਉਹਦੀਆਂ ਇੰਟਰਵਿਊ ਆਈਆਂ ਨੇ ਇੰਨੇ ਜ਼ਿਆਦਾ ਲੋਕ ਉਹਨੂੰ ਸਪੋਰਟ ਕਰਨ ਲੱਗ ਪਏ ਨੇ ਇਹਦਾ ਨਤੀਜਾ ਇਹ ਨਿਕਲ ਰਿਹਾ ਹੈ ਕਿ ਹੁਣ ਚੰਗੇ ਭਲੇ ਮੁੰਡੇ ਜਾਣ ਬੁੱਝ ਕੇ ਨੈਟ ਤੇ ਸਿੱਧਰੇ ਬਣ ਗਏ ਨੇ ਤੇ ਫਾਲੋਅਰ ਵਧਾਉਣ ਲਈ ਆਪਣੀ ਚੜ੍ਹਾਈ ਕਰਾਉਣ ਲਈ ਕਿਤੇ ਨਾ ਕਿਤੇ ਹੁਣ ਸੀਤੋ ਵਾਲੇ ਦੀਆਂ ਕਾਪੀਆਂ ਕਰ ਰਹੇ ਨੇ ਇਹ ਰੀਲਾ ਵਾਲਾ ਮੁੰਡਾ ਕਹਿੰਦੇ ਕਿ ਸੀਤੋ ਵਾਲੇ ਦੀ ਰੱਬ ਨੇ ਬਾਹ ਫੜੀ ਤੇ ਉਸ ਗਰੀਬ ਨੂੰ ਇੰਨਾ ਜ਼ਿਆਦਾ ਮਸ਼ਹੂਰ ਕੀਤਾ ਪਰ ਜਿਹੜੇ ਹੁਣ ਚੰਗੇ ਭਲੇ ਲੋਕ ਵੀ ਜਾਣ ਬੁੱਝ ਕੇ ਐਵੇਂ ਦੇ ਨਾਟਕ ਕਰਕੇ ਫੇਮ ਲਈ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਹੇ ਨੇ ਇਹ ਕੰਮ ਸਹੀ ਨਹੀਂ ਹੈ ਬਾਕੀ ਦੋਸਤੋ ਤੁਹਾਨੂੰ ਜੇ ਇਸ ਮੁੰਡੇ ਦੀ ਗੱਲ 'ਚ ਦਮ ਲੱਗਾ ਤਾਂ ਦੱਬ ਕੇ ਵੀਡੀਓ ਸ਼ੇਅਰ ਕਰ ਦਿਓ ਤੇ ਸੀਤੋ ਵਾਲੇ ਦੀਆਂ ਹੋ ਰਹੀਆਂ ਕਾਪੀਆਂ ਬਾਰੇ ਆਪਣੇ ਵਿਚਾਰ ਵੀ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ।